ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ YouTube ਚੈਨਲ ਹਰੀਕਾ ਜੌਬ ਅਲਰਟ ਤੇ। ਦੋਸਤੋ, ਜੇਕਰ ਤੁਸੀਂ ਚੈਨਲ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਹਰ ਨਵੀਂ ਅਪਡੇਟ ਦੇ ਲਈ। ਦੋਸਤੋ, ਬਾਬਾ ਫਰੀ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਇੱਕ ਨਵੀਂ ਅਪਡੇਟ ਆਈ ਸੀਗੀ ਤੇ ਜਿਹਦੇ ਵਿੱਚ BR ਅੰਬੇਡਕਰ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਮੋਹਾਲੀ ਆ ਜਿਹੜਾ, ਇੱਥੇ ਕੈਂਡੀਡੇਟ ਭਰਤੀ ਕੀਤੇ ਜਾਣੇ ਆ। ਤੇ ਇਹ ਦੋਸਤੋ ਭਰਤੀ ਕੀਤੇ ਜਾਣੇ ਆ ਕੈਂਡੀਡੇਟ BR ਅੰਬੇਡਕਰ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਸੁਸਾਇਟੀ ਦੇ ਵਿੱਚ। ਠੀਕ ਹੈ, ਤਾਂ ਇਸ ਚੀਜ਼ ਨੂੰ ਵੀ ਤੁਸੀਂ ਧਿਆਨ 'ਚ ਰੱਖਣਾ ਕਿ ਸੁਸਾਇਟੀ ਦੇ ਅਧੀਨ ਇਹ ਭਰਤੀ ਹੋਣੀ ਆ ਤੇ ਬਾਬਾ ਫਰੀਦ ਨੇ ਭਰਤੀ ਕਰਕੇ ਦੇਣੀ ਹੈ। ਤੇ ਇਹਨਾਂ ਦਾ ਜਿਹੜਾ ਜਿਹੜਾ ਰਿਟਨ ਟੈਸਟ ਹੋਇਆ ਸੀ ਉਹ 25/7/2022 ਨੂੰ ਹੋਇਆ ਸੀ, ਜਿਹਦੇ ਵਿੱਚ ਕੈਸ਼ੀਅਰ ਤੇ ਕਲਰਕ ਪਲੱਸ ਕੈਸ਼ੀਅਰ ਦੋ ਤਰ੍ਹਾਂ ਦੀਆਂ ਪੋਸਟਾਂ ਸੀ। ਤੇ ਹੁਣ ਇਹਦੇ ਵਿੱਚ ਟਾਈਪਿੰਗ ਟੈਸਟ ਹੋਣਾ, ਇੰਗਲਿਸ਼ ਤੇ ਪੰਜਾਬੀ ਟਾਈਪਿੰਗ ਆ ਜੀ। ਤੇ ਇਹਦਾ ਸ਼ਡਿਊਲ ਜਾਰੀ ਹੋਇਆ। ਵੈਨਿਊ ਹੈ ਟਾਈਪਿੰਗ ਦਾ ਅਕੈਡਮਿਕ ਬਲਾਕ ਯੂਨੀਵਰਸਿਟੀ ਲਾਇਬ੍ਰੇਰੀ ਇਨਸਾਈਡ ਮੈਡੀਕਲ ਕੈਂਪਸ ਸਾਦਿਕ ਰੋਡ ਫਰੀਦਕੋਟ ਵਿਖੇ ਤੁਹਾਡਾ ਟਾਈਪਿੰਗ ਟੈਸਟ ਹੋਣਾ। ਤੇ 5/9/22 ਸਵੇਰੇ 10 ਵਜੇ ਜਿਹੜਾ ਟਾਈਪਿੰਗ ਟੈਸਟ ਹੋਣਾ, ਉਹਦੇ ਵਿੱਚ 17 ਕੈਂਡੀਡੇਟਸ ਦਾ ਹੋਣਾ। ਤੇ 6/9/22 ਨੂੰ ਸਵੇਰੇ 10 ਵਜੇ ਟਾਈਪਿੰਗ ਟੈਸਟ ਹੋਣਾ, ਉਹ 18 ਕੈਂਡੀਡੇਟਸ ਦਾ ਹੋਣਾ। ਤੇ ਲਿਸਟ ਅਵੇਲੇਬਲ ਆ ਵੈਬਸਾਈਟ ਤੇ, ਲਿਸਟ ਵੀ ਤੁਹਾਨੂੰ ਅੱਗੇ ਦਿਖਾ ਦਿੰਦਾ। ਇਹਦੇ ਵਿੱਚ ਇੰਪੋਰਟੈਂਟ ਇੰਸਟਰਕਸ਼ਨਸ ਇਹਨੇ ਦਿੱਤੀਆਂ। ਸਭ ਤੋਂ ਪਹਿਲਾਂ ਕਿ ਐਡਮਿਟ ਕਾਰਡ ਤੁਸੀਂ ਆਪਣਾ ਲੈ ਕੇ ਜਾਣਾ ਤੇ ਨਾਲ 4 ਫੋਟੋਗ੍ਰਾਫਸ ਲੈ ਕੇ ਜਾਣੀ ਐਡਮਿਟ ਕਾਰਡ ਦੇ। ਤੇ ਵੈਨਿਊ ਤੇ ਤੁਸੀਂ ਘੱਟੋ ਘੱਟ 1 ਘੰਟਾ ਪਹਿਲਾਂ ਪਹੁੰਚ ਜਾਣਾ। ਐਡਮਿਟ ਕਾਰਡ ਹਾਲਾਂਕਿ ਤੁਹਾਡੇ 2-4 ਦਿਨ ਪਹਿਲਾਂ ਜਾਰੀ ਹੋ ਜਾਣਗੇ, ਜਿਸ ਦਿਨ ਵੀ ਤੁਹਾਡਾ ਟਾਈਪਿੰਗ ਟੈਸਟ ਹੋਏਗਾ। ਮੰਨ ਲਓ 5 ਦਾ, ਤਾਂ ਐਡਮਿਟ ਕਾਰਡ ਤੁਸੀਂ 1 ਤਰੀਕ ਦੇ ਨੇੜੇ ਜਾਂ ਫਿਰ ਤੁਹਾਡਾ 30 ਅਗਸਤ ਦੇ ਨੇੜੇ ਤੇੜੇ ਡਾਊਨਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ, ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਆ ਉਹ ਔਨ ਦੀ ਸਪੌਟ ਹੀ ਹੋ ਜਾਏਗੀ। ਜਿਹੜੇ ਕੈਂਡੀਡੇਟ ਟਾਈਪਿੰਗ ਟੈਸਟ ਕੁਆਲੀਫਾਈ ਕਰ ਲੈਣਗੇ, ਪੰਜਾਬੀ ਤੇ ਇੰਗਲਿਸ਼ ਬੋਥ ਟੈਸਟ ਕੁਆਲੀਫਾਈ ਕਰ ਲੈਣਗੇ, ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਸੇਮ ਡੇ ਹੋ ਜਾਏਗੀ ਆਫਟਰ ਦੇਅਰ ਟਾਈਪਿੰਗ ਟੈਸਟ। ਠੀਕ ਹੈ ਜੀ, ਇਸ ਚੀਜ਼ ਨੂੰ ਧਿਆਨ 'ਚ ਰੱਖਿਓ। ਤੇ ਕੈਂਡੀਡੇਟਸ ਆਰ ਰਿਕੁਆਇਰਡ ਟੂ ਬ੍ਰਿੰਗ ਆਲ ਓਰੀਜਨਲ ਡਾਕੂਮੈਂਟਸ। ਠੀਕ ਹੈ ਜੀ, ਸਾਰੇ ਓਰੀਜਨਲ ਡਾਕੂਮੈਂਟਸ ਤੁਸੀਂ ਨਾਲ ਲੈ ਕੇ ਜਾਣੇ ਆ, ਜਿਹਦੇ 'ਚ ਤੁਹਾਡੀ ਫੀਸ ਰਿਸਿਪਟ ਆ ਜਾਏਗੀ, ਐਡਮਿਟ ਕਾਰਡ ਆ ਜਾਏਗਾ, ਫੋਟੋਗ੍ਰਾਫ, ਐਕਸਪੀਰੀਅੰਸ ਲੈਟਰ ਜੇਕਰ ਕੋਈ ਹੈ ਤਾਂ, ਏਜ ਪ੍ਰੂਫ, ਉਸ ਤੋਂ ਬਾਅਦ ਪ੍ਰੂਫ ਆਫ ਪੰਜਾਬੀ ਪਾਸਡ ਮੈਟ੍ਰਿਕ ਲੈਵਲ, ਅਕੈਡਮਿਕ ਸਰਟੀਫਿਕੇਟ ਜਿਹੜੇ ਤੁਹਾਡੇ ਹੋ ਗਏ ਕੁਆਲੀਫਿਕੇਸ਼ਨ ਦੇ, ਕਾਸਟ ਸਰਟੀਫਿਕੇਟ ਜੇਕਰ ਤੁਸੀਂ ਰਿਜ਼ਰਵ ਕੈਟੇਗਰੀ ਨੂੰ ਬਿਲੋਂਗ ਕਰਦੇ ਹੋ। ਠੀਕ ਹੈ ਜੀ, ਉਸ ਤੋਂ ਬਾਅਦ ਰੈਜ਼ੀਡੈਂਸ ਸਰਟੀਫਿਕੇਟ, ਤੇ ਇਹ ਸਭ ਲੈ ਕੇ ਜਾਣੇ ਆ। ਪਲੱਸ ਇਹਨਾਂ ਦੀਆਂ ਫੋਟੋ ਕਾਪੀਜ਼ ਵੀ ਲੈ ਕੇ ਜਾਣੀਆਂ ਸੈਲਫ ਅਟੈਸਟ ਕਰਕੇ। ਤੇ ਇਹਦੇ ਲਈ ਫੀਸ ਇਹਨਾਂ ਵੱਲੋਂ ਰੱਖੀ ਜਾਂਦੀ ਹੁੰਦੀ ਆ, ਤੇ ਹਾਲਾਂਕਿ ਕਿਤੇ ਵੀ ਫੀਸ ਨਹੀਂ ਹੁੰਦੀ ਕਾਉਂਸਲਿੰਗ ਦੀ, ਬਟ ਬਾਬਾ ਫਰੀ ਯੂਨੀਵਰਸਿਟੀ ਵੱਲੋਂ ਰੱਖੀ ਜਾਂਦੀ ਹੁੰਦੀ ਆ। 1000 ਰੁਪਇਆ ਫੀਸ ਆ ਜੀ ਡਾਕੂਮੈਂਟ ਵੈਰੀਫਿਕੇਸ਼ਨ ਦੀ। ਜਨਰਲ ਕੈਟੇਗਰੀ ਦੇ ਲਈ, SC ਦੇ ਲਈ 500 ਰੁਪਇਆ ਫੀਸ ਹੈ ਡਾਕੂਮੈਂਟ ਵੈਰੀਫਿਕੇਸ਼ਨ ਦੀ। ਉਸ ਤੋਂ ਬਾਅਦ ਇਹਨਾਂ ਦੱਸਿਆ ਕੈਂਡੀਡੇਟ ਮਸਟ ਫੁਲਫਿਲ ਦਾ ਐਲੀਜੀਬਿਲਿਟੀ ਕ੍ਰਾਈਟੇਰੀਆ। ਅਪੀਅਰੈਂਸ ਫॉर ਟਾਈਪਿੰਗ ਟੈਸਟ ਡਜ਼ ਨੋਟ ਇੰਪਲੋਈ। ਇਹ ਕਹਿੰਦੇ ਆ ਕਿ ਵੀ ਜੇਕਰ ਟਾਈਪਿੰਗ ਟੈਸਟ ਤੁਸੀਂ ਦੇ ਲੈਂਦੇ ਹੋ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਜੌਬ ਮਿਲ ਜਾਣੀ ਹੈ। ਠੀਕ ਹੈ, ਤਾਂ ਐਲੀਜੀਬਲ ਤੁਸੀਂ ਹੋ ਜਾਓਗੇ, ਬਟ ਜਿਹੜੀ ਫਾਈਨਲ ਸਿਲੈਕਸ਼ਨ ਆ ਉਹ ਅਥਾਰਟੀ 'ਤੇ ਡਿਪੈਂਡ ਕਰੇਗੀ। ਤੇ ਉਸ ਤੋਂ ਬਾਅਦ ਕੋਈ TADA ਤੁਹਾਨੂੰ ਨਹੀਂ ਦਿੱਤਾ ਜਾਏਗਾ। ਉਸ ਤੋਂ ਬਾਅਦ ਟਾਈਪਿੰਗ ਟੈਸਟ ਦੀਆਂ ਜਿਹੜੀਆਂ ਇੰਸਟਰਕਸ਼ਨਸ ਨੇ ਕਿ ਰਾਵੀ ਫੌਂਟ 'ਚ ਜਿਵੇਂ ਤੁਹਾਡਾ ਪੰਜਾਬੀ ਦਾ ਟੈਸਟ ਹੋਣਾ। ਠੀਕ ਹੈ, ਡਿਊਰੇਸ਼ਨ ਆ ਜਿਹੜੀ ਪੰਜਾਬੀ ਅੰਗਰੇਜ਼ੀ ਟਾਈਪ ਟੈਸਟ ਦੀ ਉਹ 10 ਮਿੰਟ ਹੋਏਗੀ, ਈਚ ਟੈਸਟ 10 ਮਿੰਟ ਦਾ ਹੋਏਗਾ, ਤੇ 15 ਮਿੰਟ ਦਾ ਵਿਚਾਲੇ ਗੈਪ ਹੋਏਗਾ ਦੋਨੋਂ ਟੈਸਟਾਂ ਦੇ। ਠੀਕ ਆ, ਉਸ ਤੋਂ ਬਾਅਦ ਗ੍ਰੋਸ ਟਾਈਪਿੰਗ ਸਪੀਡ ਆ ਜਿਹੜੀ ਤੁਹਾਡੀ 30 ਵਰਡਸ ਪਰ ਮਿੰਟ ਦੀ ਹੋਵੇ ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ। ਮਿਨੀਮਮ 8% ਮਿਸਟੇਕਸ ਨੇ ਜਿਹੜੀਆਂ ਪਰਮਿਜ਼ੇਬਲ ਨੇ, 92% ਐਕੂਰੇਸੀ ਤੁਹਾਡੀ ਘੱਟੋ ਘੱਟ ਹੋਣੀ ਚਾਹੀਦੀ ਆ। ਉਸ ਤੋਂ ਇਲਾਵਾ ਕੁਝ ਹੋਰ ਇੰਸਟਰਕਸ਼ਨਸ ਨੇ ਲਗਾ ਮਾਤਰਾ ਨੂੰ ਲੈ ਕੇ, ਇਹ ਤੁਸੀਂ ਸਾਰਾ ਆਪਣਾ ਚੈੱਕ ਕਰ ਲੈਣਾ। ਉਸ ਤੋਂ ਬਾਅਦ ਹੁਣ ਜੇ ਅੱਗੇ ਲਿਸਟਾਂ ਦੀ ਗੱਲ ਕਰੀਏ, ਜਿਵੇਂ ਕੈਸ਼ੀਅਰ ਦੇ ਲਈ 5 ਜਣਿਆਂ ਨੇ ਪੇਪਰ ਦਿੱਤਾ ਸੀ, ਤਾਂ 5 ਜਣੇ ਸੱਦੇ ਗਏ ਆ ਇਹ ਟਾਈਪਿੰਗ ਟੈਸਟ ਦੇ ਲਈ। ਠੀਕ ਹੈ, ਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਕਲਰਕ ਪਲੱਸ ਕੈਸ਼ੀਅਰ ਆ, ਉਸ ਤੋਂ ਬਾਅਦ ਦੋਸਤੋ ਕਲਰਕ ਪਲੱਸ ਕੈਸ਼ੀਅਰ ਦੇ ਲਈ ਤਕਰੀਬਨ 121 ਕੈਂਡੀਡੇਟਸ ਨੇ ਪੇਪਰ ਦਿੱਤਾ ਸੀਗਾ। ਤੇ ਇਹਦੇ ਜਿਹੜੇ ਕੈਂਡੀਡੇਟ ਸੱਦੇ ਆ ਉਹ ਕੈਂਡੀਡੇਟ ਅਲੱਗ-ਅਲੱਗ ਕੈਟੇਗਰੀਜ਼ ਦੇ ਸੱਦੇ ਗਏ ਆ। ਠੀਕ ਹੈ, ਜਿਹੜੇ ਵੀ ਕੈਟੇਗਰੀ ਦੇ ਅਕੋਰਡਿੰਗ ਜਿਵੇਂ ਵੈਕੈਂਸੀ ਸੀਗੀਆਂ ਉਹਦੇ ਅਕੋਰਡਿੰਗ ਹੀ ਕੈਂਡੀਡੇਟ ਬੁਲਾਏ ਗਿਆ। ਤੇ ਜਿਹੜੇ ਕੈਂਡੀਡੇਟ ਮੰਨ ਲਓ ਐਜ ਤੇ ਹੈਗੇ ਆ, ਜਿਵੇਂ ਓਪਨ ਦੇ ਵਿੱਚ ਇਹਨਾਂ ਨੇ 12 ਕੈਂਡੀਡੇਟ ਬੁਲਾਏ ਆ। ਠੀਕ ਹੈ ਜੀ, ਤੇ 12 ਦੇ ਵਿੱਚ ਜੇਕਰ ਤੁਸੀਂ ਮੰਨ ਲਓ ਹੁਣ ਜਨਰਲ ਕੈਟੇਗਰੀ ਦੀਆਂ 5 ਸੀਟਾਂ ਸੀਗੀਆਂ, 4+1, ਤੇ 5 ਸੀਟਾਂ ਨੇ ਤੇ 12 ਜਣੇ ਇਹਨਾਂ ਨੇ ਬੁਲਾਏ ਆ ਜਨਰਲ ਦੇ ਲਈ। ਤਾਂ ਇਹ ਨਾ ਸੋਚੋ ਕਿ ਤੁਸੀਂ 13ਵਾਂ 14ਵਾਂ ਰੈਂਕ ਹੈ ਕਿ ਤੁਹਾਡਾ ਨਹੀਂ ਆਣਾ। ਤੁਸੀਂ ਆਪਣੀ ਤਿਆਰੀ ਰੱਖੋ, ਹੋ ਸਕਦਾ, ਚਲੋ ਆਪਾਂ ਇਹ ਨਹੀਂ ਚਾਹੁੰਦੇ ਵੀ ਇਹਨਾਂ ਦਾ ਕਲੀਅਰ ਨਾ ਹੋਵੇ, ਇਹਨਾਂ ਦਾ ਵੀ ਕਲੀਅਰ ਹੋ ਜਾਏ, ਬਟ ਜੇਕਰ ਕੋਈ ਇਹੋ ਜਿਹੀ ਸਿਚੁਏਸ਼ਨ ਆਉਂਦੀ ਆ ਤਾਂ ਤੁਹਾਡਾ ਵੀ ਅੱਗੇ ਨੰਬਰ ਆ ਸਕਦਾ। ਇਸ ਕਰਕੇ ਆਪਣੀ ਤਿਆਰੀ ਤੁਸੀਂ ਰੱਖਣੀ ਆ। ਇਹ ਨਹੀਂ ਹੈ ਕਿ ਤੁਸੀਂ ਬਿਲਕੁਲ ਜਿਹੜਾ ਸਿਰ ਸੁੱਟ ਕੇ ਬਹਿ ਜਾਣਾ। ਠੀਕ ਆ, ਉਸ ਹਿਸਾਬ ਨਾਲ ਆਪਣਾ ਪ੍ਰਿਪੇਅਰ ਰਹਿਣਾ ਤੁਸੀਂ। ਤੇ ਕੈਟੇਗਰੀ ਵਾਈਜ਼ ਤੁਸੀਂ ਆਪਣਾ ਚੈੱਕ ਕਰ ਲੈਣਾ ਜਿਹੜੇ ਵੀ ਕੈਂਡੀਡੇਟ ਬੁਲਾਏ ਗਏ ਆ। ਤੇ ਸਾਡੇ ਵੱਲੋਂ ਆਲ ਦੀ ਬੈਸਟ ਜਿੰਨੇ ਵੀ ਕੈਂਡੀਡੇਟਸ ਬੁਲਾਏ ਗਏ ਆ। ਤੇ ਇਹਦੇ ਵਿੱਚ ਪੋਸਟਾਂ ਮੈਂ ਇੱਕ ਵਾਰ ਫਿਰ ਦੱਸ ਦੇਣਾ ਕਿ ਕੈਸ਼ੀਅਰ ਦੀ ਜਿਹੜੀ ਇੱਕ ਪੋਸਟ ਸੀਗੀ
19,900 सैलरी है। SC ਦੀ ਪੋਸਟ ਸੀ ਇਹ। ਉਸ ਤੋਂ ਬਾਅਦ ਕਲਰਕ ਪਲੱਸ ਕੈਸ਼ੀਅਰ ਦੀਆਂ 12 ਪੋਸਟਾਂ ਸੀਗੀਆਂ, 19,900 ਇਹਦੀ ਵੀ ਸੈਲਰੀ ਆ, ਜਿਹਦੇ ਵਿੱਚ 5 ਜਨਰਲ ਸੀ। ਠੀਕ ਆ, ਇਹਦੇ ਵਿੱਚ 4 ਮੇਲ ਤੇ 1 ਫੀਮੇਲ ਸੀ। ਇੱਕ ਪੋਸਟ ਜਨਰਲ EWS ਸੀ, ਇੱਕ ਪੋਸਟ SCMB ਸੀ ਫੀਮੇਲ ਦੀ। ਉਸ ਤੋਂ ਬਾਅਦ ਇੱਕ ਪੋਸਟ SCRO ਸੀ, ਦੈਨ ਇੱਕ ਪੋਸਟ BC ਫੀਮੇਲ ਦੀ ਸੀ। ਉਸ ਤੋਂ ਬਾਅਦ 2 ਪੋਸਟਾਂ ESM ਦੀਆਂ ਸੀ, ਜਿਹਦੇ ਵਿੱਚ ਇੱਕ ਮੇਲ ਤੇ ਇੱਕ ਫੀਮੇਲ ਦੀ ਸੀ। ਦੈਨ PWD ਜਨਰਲ ਫੀਮੇਲ ਦੀ ਇੱਕ ਪੋਸਟ ਸੀ। ਤਾਂ ਇੱਦਾਂ ਜਿਹੜੀਆਂ 12 ਪੋਸਟਾਂ ਇਹ ਕੈਟੇਗਰਾਈਜ਼ ਕੀਤੀਆਂ ਗਈਆਂ ਨੇ। ਬਾਕੀ ਆਲ ਦੀ ਬੈਸਟ ਜਿੰਨੇ ਵੀ ਕੈਂਡੀਡੇਟਸ ਇਹਦੇ ਲਈ ਅਪੀਅਰ ਹੋਣ ਜਾ ਰਹੇ ਆ, ਆਪਣੀ ਤਿਆਰੀ ਕਰਦੇ ਰਹੋ ਤੇ ਨੌਕਰੀ ਤੁਹਾਨੂੰ ਮਿਲ ਜਾਣੀ ਹੈ। ਤੇ ਬਾਕੀ ਦੇ ਅਪਡੇਟਸ ਵੀ ਸਾਡੇ ਨਾਲ ਬਣੇ ਰਹੋ, ਜੁੜੇ ਰਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।